ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ। ਯੂਨਾਈਟਿਡ ਸਿੱਖ ਮਿਸ਼ਨ USA ਵੱਲੋਂ ਯੂਥ ਫੁੱਟਬਾਲ ਕਲੱਬ ਰੋੜਕਾ ਕਲਾਂ ਡੇਰਾ ਬਾਬਾ ਭਾਈ ਸਾਧੂ ਜੀ NRI ਬੀਰਾਂ ਅਤੇ ਪਿੰਡ ਨਿਵਾਸੀਆਂ ਦੇ ਸਹਿਯੋਗ ਨਾਲ ਅੱਖਾਂ ਦਾ ਮੁਫ਼ਤ ਆਪਰੇਸ਼ਨ ਅਤੇ ਚੈੱਕਅਪ ਕੈਂਪ ਅਸਥਾਨ ਬਾਬਾ ਕੋਡੇ ਸਾਹਿਬ ਜੀ ਮੈਸਮਪੁਰ ਰੋਡ ਰੋੜਕਾ ਕਲਾਂ ਵਿਖੇ ਲਗਾਇਆ ਗਿਆ। ਕੈਂਪ ਦੌਰਾਨ ਮਰੀਜ਼ਾਂ ਦੀਆਂ ਅੱਖਾਂ ਦਾ ਮੁਆਇਨਾ ਦੁੱਗਲ ਆਈ ਹਸਪਤਾਲ ਜਲੰਧਰ ਤੋਂ ਡਾਕਟਰ ਸੰਜੀਵ ਦੁੱਗਲ ਅਗਵਾਈ ਵਿੱਚ ਆਈ ਹੋਈ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਕੀਤਾ ਗਿਆ। ਇਸ ਕੈਂਪ ਵਿੱਚ ਡਾਕਟਰਾਂ ਦੀ ਟੀਮ ਵੱਲੋਂ ਆਏ ਹੋਏ ਮਰੀਜ਼ਾਂ ਦੀਆਂ ਅੱਖਾਂ ਦਾ ਮੁਆਇਨਾ ਕਰਕੇ ਐਨਕਾਂ ਅਤੇ ਦਵਾਈਆਂ ਮੁਫ਼ਤ ਦਿੱਤੀਆਂ ਗਈਆਂ ਅਤੇ ਆਪਰੇਸ਼ਨ ਲਈ ਚੁਣੇ ਗਏ ਮਰੀਜ਼ਾਂ ਦੇ ਮੁਫ਼ਤ ਆਪਰੇਸ਼ਨ ਦੁੱਗਲ ਆਈ ਹਸਪਤਾਲ ਜਲੰਧਰ ਵਿਖੇ ਕੀਤੇ ਜਾਣਗੇ। ਕੈਂਪ ਦਾ ਸਮੁੱਚਾ ਪ੍ਰਬੰਧ ਬਾਬਾ ਭਾਈ ਸਾਧੂ ਜੀ ਚੈਰੀਟੇਬਲ ਸੈਂਟਰ ਫਾਰ ਫਿਜੀਓਥੈਰੇਪੀ ਐਂਡ ਸਪੈਸ਼ਲ ਨੀਡਸ ਵੱਲੋਂ ਅਤੇ ਸਮੁੱਚਾ ਆਰਥਿਕ ਸਹਿਯੋਗ ਸਰਦਾਰ ਗੁਰਤਾਰ ਸਿੰਘ ਸੰਧੂ ਅਤੇ ਸਰਦਾਰ ਜਗਤਾਰ ਸਿੰਘ ਸੰਧੂ USA ਵੱਲੋਂ ਕੀਤਾ ਗਿਆ। YFC ਦੇ ਪ੍ਰਧਾਨ ਗੁਰਮੰਗਲ ਦਾਸ ਨੇ ਸਾਰੇ ਸਹਿਯੋਗੀਆਂ ਅਤੇ ਪਿੰਡ ਵਾਸੀਆਂ ਦੇ ਇਸ ਕੈਂਪ ਨੂੰ ਸਫਲ ਬਣਾਉਣ ਲਈ ਤਹਿ ਦਿਲੋਂ ਧੰਨਵਾਦ। YFC ਰੋੜਕਾ ਕਲਾਂ, ਯੂਨਾਈਟਿਡ ਸਿੱਖ ਮਿਸ਼ਨ USA ਤੇ ਡੇਰਾ ਬਾਬਾ ਭਾਈ ਸਾਹਿਬ ਜੀ ਵੱਲੋਂ ਸਾਂਝੇ ਤੌਰ ਤੇ ਤਕਰੀਬਨ 9 ਅੱਖਾਂ ਦਾ ਕੈਂਪ ਅਸੀਂ ਇੱਥੇ ਅੱਜ ਲਗਵਾਇਆ, ਜਿਹਦੇ ਵਿੱਚ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨ ਅਤੇ ਉਹਨਾਂ ਦੀ ਮਰੀਜ਼ਾਂ ਲਈ ਐਨਕਾਂ ਮੁਫ਼ਤ ਦਿੱਤੀਆਂ ਜਾਂਦੀਆਂ ਔਰ ਹਰ ਸਾਲ ਸੈਂਕੜੇ ਆਪਰੇਸ਼ਨ ਹੁੰਦੇ ਆ ਔਰ ਤਕਰੀਬਨ 1000 ਦੇ ਕਰੀਬ ਵੀ OPD ਹੁੰਦੀ ਮਰੀਜ਼ ਚੈੱਕ ਕਰਾਉਂਦੇ ਆ। ਇਹਦਾ ਸਮੁੱਚਾ ਜਿਹੜਾ ਆਰਥਿਕ ਸਹਿਯੋਗ ਹੈ ਉਹ ਸਰਦਾਰ ਗੁਰਤਾਰ ਸਿੰਘ ਸੰਧੂ ਅਤੇ ਜਗਤਾਰ ਸਿੰਘ ਸੰਧੂ ਕੈਲੀਫੋਰਨੀਆ 'ਚ ਰਹਿੰਦੇ ਇਹਨਾਂ ਵੱਲੋਂ ਕੀਤਾ ਜਾਂਦਾ ਅਤੇ ਅਸੀਂ ਬਹੁਤ ਧੰਨਵਾਦੀ ਹਾਂ ਇਸ ਪਰਿਵਾਰ ਦੇ ਜੋ ਲਗਾਤਾਰ 10 ਸਾਲ ਤੋਂ ਇਸ ਕੈਂਪ ਦੀ ਆਯੋਜਨ ਕਰ ਰਿਹਾ ਔਰ ਸਾਰੇ ਪਿੰਡ ਵਾਸੀਆਂ ਜੀ ਸਹਿਯੋਗ ਦਿੰਦੇ ਇਸ ਕੈਂਪ ਨੂੰ ਆਪਣੇ ਚੜ੍ਹਨ ਲਈ। ਬਹੁਤ ਬਹੁਤ ਧੰਨਵਾਦ ਸਾਰਿਆਂ।